ਕਿੱਥੇ ਆਏ ਹੋ ਕੀ ਕਾਰਨ ਸੀ ਇੱਥੇ ਆਉਣ ਦਾ ਜੀ ਅੱਜ ਅਸੀਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਆਏ ਹਾਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਏ ਹਾਂ ਅਤੇ ਅੱਗੋਂ ਵੀ ਆਉਂਦੇ ਰਹਾਂਗੇ ਮਿਲਦੇ ਰਹਾਂਗੇ ਅਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਂਦੇ ਰਹਾਂਗੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਤੋਂ ਆਸ਼ੀਰਵਾਦ ਲੈਣ ਆਏ ਹਾਂ ਧੰਨਵਾਦ ਭਾਈ ਬਹੁਤ ਵਿਆਹ ਤੋਂ ਮੈਂ ਪਹਿਲੀ ਵਾਰੀ ਆਇਆ ਠੀਕ ਅੱਜ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਮਾਤਾ ਜੀ ਅਤੇ ਉਹਨਾਂ ਦੇ ਧਰਮ ਪਤਨੀ ਵਿਆਹ ਤੋਂ ਬਾਅਦ ਪਹਿਲੀ ਵਾਰੀ ਉਹਨਾਂ ਧਰਮ ਪਤਨੀ ਇੱਥੇ ਭੋਰਾ ਸਾਹਿਬ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਦੇ ਸ਼ਹੀਦੀ ਸਥਾਨ 'ਤੇ ਨਤਮਸਤਕ ਹੋਣ ਆਏ ਸੀਗੇ ਸੋ ਇੱਕ ਸ਼ਰਧਾ ਦੇ ਤੌਰ 'ਤੇ ਇਹਦੇ 'ਚ ਕੋਈ ਔਫੀਸ਼ੀਅਲ ਟੂਰ ਨਹੀਂ ਸੀ ਕੋਈ ਇੱਦਾਂ ਦੀ ਗੱਲ ਨਹੀਂ ਸੀ ਕਿ ਉਹ ਕਿਸੇ ਤਰ੍ਹਾਂ ਦਾ ਇਹਨੂੰ ਔਫੀਸ਼ੀਅਲ ਸਮਝਿਆ ਜਾਵੇ ਉਹ ਜਿਵੇਂ ਆਪਾਂ ਇੱਕ ਸ਼ਰਧਾਲੂ ਦੇ ਤੌਰ 'ਤੇ ਆਉਂਦੇ ਉਹਨਾਂ ਦੇ ਮਨ 'ਚ ਸੀਗਾ ਕਿ ਇੱਥੇ ਆ ਕੇ ਜਾਣਾ ਪਹਿਲਾਂ ਵੀ ਆਪਣੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਆ ਕੇ ਗਏ ਨੇ ਬੜੀ ਸ਼ਰਧਾ ਰੱਖਦੇ ਨੇ ਇਸ ਸਥਾਨ ਦੇ ਲਈ ਉਹ ਜਿਵੇਂ ਕਿ ਸਾਰੇ ਪੰਜਾਬ ਦੇ ਲੋਕ ਰੱਖਦੇ ਨੇ ਦੁਨੀਆਂ 'ਚ ਵਸਦੇ ਲੋਕ ਰੱਖਦੇ ਨੇ ਤੁਸੀਂ ਦੇਖਿਆ ਹੋਊਗਾ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਲੋਕ ਸਭਾ ਦੇ ਵਿੱਚ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਦੇ ਨਾਂ 'ਤੇ ਸ਼ਰਧਾਂਜਲੀ ਵੀ ਦਿੱਤੀ ਸੀ ਸੋ ਉਹਦੇ ਤਹਿਤ ਹੀ ਸਾਰੇ ਪਰਿਵਾਰ ਦੀ ਬੜੀ ਸ਼ਰਧਾ ਹੈਗੀ ਹੈ ਜਿਵੇਂ ਅਸੀਂ ਵੀ ਇੱਥੇ ਆਉਂਦੇ ਹਾਂ ਬਾਬਾ ਜੀ ਦੀ ਕਿਰਪਾ ਦੇ ਨਾਲ ਅੱਜ MLA ਬਣੇ ਆ ਅਤੇ ਇਹ ਵੀ CM ਸਾਹਿਬ ਬਣੇ ਸੋ ਅੱਗੇ ਨੂੰ ਵੀ ਉਮੀਦ ਕਰਦੇ ਆਉਂਦੇ ਰਹੇ ਤੁਹਾਡੀ ਕੀ ਗੱਲਬਾਤ ਹੋਈ ਹੈ ਇਹਨਾਂ ਨਾਲ ਕੋਈ ਗੱਲਬਾਤ ਵੀ ਵਿਕਾਸ ਕਾਰਜਾਂ ਨੂੰ ਲੈ ਕੇ ਨਹੀਂ ਕੋਈ ਵਿਕਾਸ ਕਾਰਜਾਂ ਦਾ ਕੋਈ ਐਡਾ ਮਸਲਾ ਅੱਜ ਹੈ ਨਹੀਂ ਸੀਗਾ ਕਿਉਂਕਿ ਮੈਂ ਫੇਰ ਕਹਿ ਰਿਹਾ ਇੱਕ ਸਿਰਫ ਮੱਥਾ ਟੇਕਣ ਦਾ ਸੀਗਾ ਵਿੱਚ ਮੱਥਾ ਟੇਕ ਕੇ ਆਸ਼ੀਰਵਾਦ ਲੈਣ ਦਾ ਸੀਗਾ ਬਾਕੀ ਜੋ ਮੈਨੇਜਰ ਸਾਹਿਬ ਨੇ ਜੋ ਲੱਗਦਾ ਸੀ ਉਹਨਾਂ ਨੂੰ ਵਾਜਿਬ ਹੈ ਉਹ ਜ਼ਰੂਰ ਉਹਨਾਂ ਨਾਲ ਗੱਲ ਕੀਤੀ ਹੈ ਅਤੇ ਉਹਨਾਂ ਨੇ ਵੀ ਭਰੋਸਾ ਦਵਾਇਆ ਕਿ CM ਸਾਹਿਬ ਤੱਕ ਉਹਨਾਂ ਜਿਹੜੀ ਗੱਲ ਹੈ ਜ਼ਰੂਰ ਪਹੁੰਚਾ ਦਿੱਤੀ ਜਾਊਗੀ ਕਿੱਥੇ ਆਏ ਹੋ ਕੀ ਕਾਰਨ ਸੀ ਇੱਥੇ ਜੀ ਅੱਜ ਅਸੀਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਆਏ ਹਾਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਏ ਹਾਂ ਅਤੇ ਅੱਗੋਂ ਵੀ ਆਉਂਦੇ ਰਹਾਂਗੇ ਮਿਲਦੇ ਰਹਾਂਗੇ ਅਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਂਦੇ ਰਹਾਂਗੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਤੋਂ ਆਸ਼ੀਰਵਾਦ ਲੈਣ ਆਏ ਹਾਂ ਧੰਨਵਾਦ ਭਾਈ ਬਹੁਤ ਵਿਆਹ ਤੋਂ ਮੈਂ ਪਹਿਲੀ ਵਾਰੀ ਆਇਆ ਠੀਕ ਅੱਜ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਮਾਤਾ ਜੀ ਅਤੇ ਉਹਨਾਂ ਦੇ ਧਰਮ ਪਤਨੀ ਵਿਆਹ ਤੋਂ ਬਾਅਦ ਪਹਿਲੀ ਵਾਰੀ ਉਹਨਾਂ ਧਰਮ ਪਤਨੀ ਇੱਥੇ ਭੋਰਾ ਸਾਹਿਬ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਦੇ ਸ਼ਹੀਦੀ ਸਥਾਨ 'ਤੇ ਨਤਮਸਤਕ ਹੋਣ ਆਏ ਸੀਗੇ ਸੋ ਇੱਕ ਸ਼ਰਧਾ ਦੇ ਤੌਰ 'ਤੇ ਇਹਦੇ 'ਚ ਕੋਈ ਔਫੀਸ਼ੀਅਲ ਟੂਰ ਨਹੀਂ ਸੀ ਕੋਈ ਇੱਦਾਂ ਦੀ ਗੱਲ ਨਹੀਂ ਸੀ ਕਿ ਉਹ ਕਿਸੇ ਤਰ੍ਹਾਂ ਦਾ ਇਹਨੂੰ ਔਫੀਸ਼ੀਅਲ ਸਮਝਿਆ ਜਾਵੇ ਉਹ ਜਿਵੇਂ ਆਪਾਂ ਇੱਕ ਸ਼ਰਧਾਲੂ ਦੇ ਤੌਰ 'ਤੇ ਆਉਂਦੇ ਉਹਨਾਂ ਦੇ ਮਨ 'ਚ ਸੀਗਾ ਕਿ ਇੱਥੇ ਆ ਕੇ ਜਾਣਾ ਪਹਿਲਾਂ ਵੀ ਆਪਣੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਆ ਕੇ ਗਏ ਨੇ ਬੜੀ ਸ਼ਰਧਾ ਰੱਖਦੇ ਨੇ ਇਸ ਸਥਾਨ ਦੇ ਲਈ ਉਹ ਜਿਵੇਂ ਕਿ ਸਾਰੇ ਪੰਜਾਬ ਦੇ ਲੋਕ ਰੱਖਦੇ ਨੇ ਦੁਨੀਆਂ 'ਚ ਵਸਦੇ ਲੋਕ ਰੱਖਦੇ ਨੇ ਤੁਸੀਂ ਦੇਖਿਆ ਹੋਊਗਾ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਲੋਕ ਸਭਾ ਦੇ ਵਿੱਚ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਦੇ ਨਾਂ 'ਤੇ ਸ਼ਰਧਾਂਜਲੀ ਵੀ ਦਿੱਤੀ ਸੀ ਸੋ ਉਹਦੇ ਤਹਿਤ ਹੀ ਸਾਰੇ ਪਰਿਵਾਰ ਦੀ ਬੜੀ ਸ਼ਰਧਾ ਹੈਗੀ ਹੈ ਜਿਵੇਂ ਅਸੀਂ ਵੀ ਇੱਥੇ ਆਉਂਦੇ ਹਾਂ ਬਾਬਾ ਜੀ ਦੀ ਕਿਰਪਾ ਦੇ ਨਾਲ ਅੱਜ MLA ਬਣੇ ਆ ਅਤੇ ਇਹ ਵੀ CM ਸਾਹਿਬ ਬਣੇ ਸੋ ਅੱਗੇ ਨੂੰ ਵੀ ਉਮੀਦ ਕਰਦੇ ਆਉਂਦੇ ਰਹੇ ਤੁਹਾਡੀ ਕੀ ਗੱਲਬਾਤ ਹੋਈ ਹੈ ਇਹਨਾਂ ਨਾਲ ਕੋਈ ਗੱਲਬਾਤ ਵੀ ਵਿਕਾਸ ਕਾਰਜਾਂ ਨੂੰ ਲੈ ਕੇ ਨਹੀਂ ਕੋਈ ਵਿਕਾਸ ਕਾਰਜਾਂ ਦਾ ਕੋਈ ਐਡਾ ਮਸਲਾ ਅੱਜ ਹੈ ਨਹੀਂ ਸੀਗਾ ਕਿਉਂਕਿ ਮੈਂ ਫੇਰ ਕਹਿ ਰਿਹਾ ਇੱਕ ਸਿਰਫ ਮੱਥਾ ਟੇਕਣ ਦਾ ਸੀਗਾ ਵਿੱਚ ਮੱਥਾ ਟੇਕ ਕੇ ਆਸ਼ੀਰਵਾਦ ਲੈਣ ਦਾ ਸੀਗਾ ਬਾਕੀ ਜੋ ਮੈਨੇਜਰ ਸਾਹਿਬ ਨੇ ਜੋ ਲੱਗਦਾ ਸੀ ਉਹਨਾਂ ਨੂੰ ਵਾਜਿਬ ਹੈ ਉਹ ਜ਼ਰੂਰ ਉਹਨਾਂ ਨਾਲ ਗੱਲ ਕੀਤੀ ਹੈ ਅਤੇ ਉਹਨਾਂ ਨੇ ਵੀ ਭਰੋਸਾ ਦਵਾਇਆ ਕਿ CM ਸਾਹਿਬ ਤੱਕ ਉਹਨਾਂ ਜਿਹੜੀ ਗੱਲ ਹੈ ਜ਼ਰੂਰ ਪਹੁੰਚਾ ਦਿੱਤੀ ਜਾਊਗੀ ਕਿੱਥੇ ਆਏ ਹੋ ਕੀ ਕਾਰਨ ਸੀ ਇੱਥੇ ਜੀ ਅੱਜ ਅਸੀਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਆਏ ਹਾਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਏ ਹਾਂ ਅਤੇ ਅੱਗੋਂ ਵੀ ਆਉਂਦੇ ਰਹਾਂਗੇ ਮਿਲਦੇ ਰਹਾਂਗੇ ਅਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਂਦੇ ਰਹਾਂਗੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਤੋਂ ਆਸ਼ੀਰਵਾਦ ਲੈਣ ਆਏ ਹਾਂ ਧੰਨਵਾਦ ਭਾਈ ਬਹੁਤ ਵਿਆਹ ਤੋਂ ਮੈਂ ਪਹਿਲੀ ਵਾਰੀ ਆਇਆ ਠੀਕ ਅੱਜ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਮਾਤਾ ਜੀ ਅਤੇ ਉਹਨਾਂ ਦੇ ਧਰਮ ਪਤਨੀ ਵਿਆਹ ਤੋਂ ਬਾਅਦ ਪਹਿਲੀ ਵਾਰੀ ਉਹਨਾਂ ਧਰਮ ਪਤਨੀ ਇੱਥੇ ਭੋਰਾ ਸਾਹਿਬ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਦੇ ਸ਼ਹੀਦੀ ਸਥਾਨ 'ਤੇ ਨਤਮਸਤਕ ਹੋਣ ਆਏ ਸੀਗੇ ਸੋ ਇੱਕ ਸ਼ਰਧਾ ਦੇ ਤੌਰ 'ਤੇ ਇਹਦੇ 'ਚ ਕੋਈ ਔਫੀਸ਼ੀਅਲ ਟੂਰ ਨਹੀਂ ਸੀ ਕੋਈ ਇੱਦਾਂ ਦੀ ਗੱਲ ਨਹੀਂ ਸੀ ਕਿ ਉਹ ਕਿਸੇ ਤਰ੍ਹਾਂ ਦਾ ਇਹਨੂੰ ਔਫੀਸ਼ੀਅਲ ਸਮਝਿਆ ਜਾਵੇ ਉਹ ਜਿਵੇਂ ਆਪਾਂ ਇੱਕ ਸ਼ਰਧਾਲੂ ਦੇ ਤੌਰ 'ਤੇ ਆਉਂਦੇ ਉਹਨਾਂ ਦੇ ਮਨ 'ਚ ਸੀਗਾ ਕਿ ਇੱਥੇ ਆ ਕੇ ਜਾਣਾ ਪਹਿਲਾਂ ਵੀ ਆਪਣੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਆ ਕੇ ਗਏ ਨੇ ਬੜੀ ਸ਼ਰਧਾ ਰੱਖਦੇ ਨੇ ਇਸ ਸਥਾਨ ਦੇ ਲਈ ਉਹ ਜਿਵੇਂ ਕਿ ਸਾਰੇ ਪੰਜਾਬ ਦੇ ਲੋਕ ਰੱਖਦੇ ਨੇ ਦੁਨੀਆਂ 'ਚ ਵਸਦੇ ਲੋਕ ਰੱਖਦੇ ਨੇ ਤੁਸੀਂ ਦੇਖਿਆ ਹੋਊਗਾ CM ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਲੋਕ ਸਭਾ ਦੇ ਵਿੱਚ
साहबजादा बाबा जोरावर सिंह बाबा फतेह सिंह जी के नाम से श्रद्धांजलि भी दी सी। सो तहत ही सारे परिवार की बड़ी श्रद्धा हैगी है, जिवें असीं भी इत्थे आउने आ बाबा जी की कृपा दे नाल अज एम एल ए बने हैं तो ये भी सीएम साहब बने। सो अगे नूं भी उम्मीद करते आउंदे रहे। तुहाडी की गलबात होई है इन्हां नाल, कोई गलबात भी विकास कार्यां लैके कुछ नहीं? कोई विकास कार्यां का कोई एडा मसला अज है नहीं सीगा, क्योंकि मैं फिर कह रहा एक सिर्फ मत्था टेकण दा सीगा, विचे मत्था टेक के आशीर्वाद लैण दा सीगा। बाकी जो मैनेजर साहब ने जो लगता सी उन्हां नूं वाजिब है वो जरूर उन्होंने गल की है, तो उन्होंने भी भरोसा दवाया कि सीएम साहब तक उन्होंने जी गल जरूर पहुँचा दी जाएगी। कितने आए हो, की कारण से इतने आए? जी अज असी फतेहगढ़ साहब मत्था टेकन आए हैं, गुरु साहब का आशीर्वाद लैन आए हैं, तो अगों भी आते रहेंगे, मिलते रहेंगे, तो गुरु साहब का आशीर्वाद लेंदे रहेंगे। खालसा वाहिगुरु जी की फतेह। बाबा जी तो आशीर्वाद लैन आए हैं। धन्यवाद भाई, और ब्याह तो मैं पहली बार आए। ठीक अज माणयोग मुख्यमंत्री सरदार भगवंत सिंह मान साहब के माता जी तो उन्होंने धर्मपत्नी विआह तो बाद पहली बारी उन्होंने धर्मपत्नी इत्थे भोरा साहब बाबा जोरावर सिंह बाबा फतेह सिंह जी के शहीदी स्थान पर नतमस्तक होने आए थे। तो एक श्रद्धा के तौर पर ये कोई ऑफिशियल टूर नहीं सी, कोई इदां दी गल नहीं सी कि वह किसी तरह का इनू ऑफिशियल समझा जाए। वो जिमें आप एक श्रद्धालु के तौर पर आने उन्होंने मन से कि इतने आके जाना, पहला भी अपने माननीय मुख्यमंत्री सरदार भगवंत सिंह मान साहब आके गए ने, बड़ी श्रद्धा रखते हैं इस स्थान के लिए, जिमें कि सारे पंजाब के लोग रखते हैं, दुनिया च बसते लोग रखते हैं। तुम्हें देखा होगा सीएम सरदार भगवंत सिंह मान साहब ने लोग सभा के साहबजादा बाबा जोरावर सिंह बाबा फतेह सिंह जी के नाम से श्रद्धांजलि भी दी सी। सो तहत ही सारे परिवार की बड़ी श्रद्धा हैगी है, जिवें असीं भी इत्थे आउने आ बाबा जी की कृपा दे नाल अज एम एल ए बने हैं तो ये भी सीएम साहब बने। सो अगे नूं भी उम्मीद करते आउंदे रहे। तुहाडी की गलबात होई है इन्हां नाल, कोई गलबात भी विकास कार्यां लैके कुछ नहीं? कोई विकास कार्यां का कोई एडा मसला अज है नहीं सीगा, क्योंकि मैं फिर कह रहा एक सिर्फ मत्था टेकण दा सीगा, विचे मत्था टेक के आशीर्वाद लैण दा सीगा। बाकी जो मैनेजर साहब ने जो लगता सी उन्हां नूं वाजिब है वो जरूर उन्होंने गल की है, तो उन्होंने भी भरोसा दवाया कि सीएम साहब तक उन्होंने जी गल जरूर पहुँचा दी जाएगी।